आपुल हो तुम कथा सुधारी। चौपाई और सुनो आले सिंह गल, मिलो पंथ को जिम चब चल। वाहिगुरु जी का खालसा वाहिगुरु जी की फतेह। गुरु महाराज जी साहब जी नवाजी हुई गुरु खालसा साध संगत जी। गुरु साहिबां दी पवित्र पावन हजूरी दे विच शामां दे दीवान सजदे हन। और पिछले काफ़ी समय तो सतगुरु जी दास दे शरीर तो कथा की सेवा ले रहे हैं, जो श्री गुरु पंथ प्रकाश ग्रंथ विचों खालसे पंथ का इतिहास आप जी सरवण कर रहे सी। आज आपां इस लड़ी की समाप्ति करनी है। वो समा जदों 18वीं सदी विच सिंघां ने बड़ियां बड़ियां कालणां कर लिया, बड़े बड़े महान साके जंग युद्ध पवाड़े होए और एक दो नहीं हजारां लखां दी तादाद विच शहीदियां होईयां। उन्हां सारियां शहीदियां दा सदका खालसे दा राज कायम होया। पहला मिसलां दा कायम होया राज, ते फिर महाराजा रणजीत सिंह जी दा राज आया। ये नवीन पंथ प्रकाश विच सारी कथा विस्थार नाल आउंदी है, क्योंकि प्राचीन पंथ प्रकाश का विषय यह सी कि सिंघन पायो राज किम किन दीनों पातशाह। इस करके इत्थे समाप्ति है। बाबा बघेल सिंह करोड़ सिंघिया जथेदार जथेदार जस्सा सिंह आलूवालीए दे नाल दिल्ली ते जा पहुँचे। लाल किले उत्ते निशान साहब चला दिते, गुरद्वारा शीशगंज साहब, रकाबगंज, बंगला साहब, बाला साहब, माता सुंदरी जी, नानक प्याऊ, मजनू दा टिल्ला, इन्हां सारे गुरद्वारियां दी सेवा बाबे बघेल सिंह बाबे जस्सा सिंह आलूवालीए ने करवाई। दिल्ली दे विच पहला तो गुरद्वारा शीशगंज वाली जगह उत्ते तुरकां ने मसीत बनाई हुई सी, पता नहीं सी लग रहा गुरु घर कित्थे है। और महाराज की शहीदी नूं लगभग 106-107 साल हो चुके सन। उस वेले का कोई बुजुर्ग लभना पैना सी। सिंघां ने ऐलान किया जिहड़ा कोई उस समय का बुजुर्ग होवे सानू मिले असीं उहनूं मूँह मंगिया इनाम बख्शिश करांगे। एक माशकन जिहड़े पानी भरदे हन माशकी लोग, पानी भरन वाली माशकी जाति की बुजुर्ग माई 115 साल की आयु की वो मिली और उसने दसिया कि आ जिथे मसीत बनी हुई है खूह है, इस खूह के लागे जिथे मसीत की दीवार है यानी मसीत का एक कोना है, इस जगह पर तुहाडे गुरु बैठे सन। इशनान खूही तो करके उन्होंने जपची साहब का पाठ किया सी, ते जलालुद्दीन सरमाणे दे जलाद ने तेग दा वार करके 11 नवंबर 1675 नूं महाराज गुरु तेग बहादुर नूं शहीद किया सी। ये सुन के सिंघां नूं रोह चढ़ गया ते उन्होंने मसीत ढाणी शुरू कर दी। जदों मसीत ढाणी शुरू कर दिती तां रौला पै गया। मुसलमानां ने शहर विच मुलाणियां ने काजियां ने बड़ा प्रापेगंडा कीता और बहुत रौला पिया। बादशाह नूं मजबूर कर दिता कि तू मुसलमान हो के मसीत तो आ रहा है, काफरां दी मदद कर रहा है। बादशाह दोवें पासों फसिया सी, सिंघां तों वी डर सी और उधरों मुलाणियां तों वी। बाबा बघेल सिंह नूं कहण लगा जी मैं बड़ा फस गया, मेरा कोई हल करो। बाबा बघेल सिंह ने बादशाह नूं कहा जे ये काजी मुलाणे तैनूं आपे ही लिख के दे देण भई मसीत ढाण दे सानूं कोई इतराज नहीं। फिर वो कहिंदे जे काम हो जावे फिर चाहिदा की है, छेती कराओ।
बाबा जी ने 100-100 सिंघा दे जथे बनाए। गभरू नौजवान सिंघा ने जथे बना ले ते रात नू उन्हां काजियां मुलाणियां दे घरां दे जाके कब्जा कर लिया। सुते पे दब ले धौणा दे तेगां रख के उन्हां कोलों लिखवा लिया भी सानू मसीत ढाण विच ते गुरु घर बनाउण च कोई तराज नहीं। उन्होंने डरदिया ने लिख दिता, सारियां दी फैल बना के सवेरे बादशाह दे अगे रख दिती। गौर अली बादशाह शाह आलम ने जदों काजी मुलाणिया दी उन्होंने हाथ वढे गए फिर किन्ने रोकना सी रौला पाना सी, मसीत ढा के गुरद्वारा सीसगंज बना दिता गया। इसे तरह रकाबगंज वाली थां ते भी मसीत बनाई हुई सी, वह भी सिंघां ने ढा के गुरद्वारा बनाया। बंगला साहब बाला साहब गुरद्वारे दिल्ली च कैम किए, दिल्ली फतेह की, पर उस वेले खालसा त्यागी बिरती वाला सी। शमरू की बेगम बाबे बघेल सिंह की भैन बनी हुई सी, उन्हें आके बेनती की, खालसा जी बादशाह खालसे का ऋणी रहना चाहता है, इनू कृपा करके राज बख्श दो। सिंह दिल्ली छड़ आए सन, कई बारी सिंघां ने दिल्ली फतेह की ते कई बारी छड़ी। उदों एक कहावत बन गई सी, जिहो जी बिल्ली मारी उहो जी दिल्ली मारी। राज नू ताज तख्तां नू ठोकर मार के कई बारी राज खो के छड़ देंदे, इन्ने बेपरवाह सिंह सन। सो और इसे समय ही पटियाले दे राजे सरदार आला सिंह जी, उन्होंने भी सिंघां नाल सुलह सफाई की, क्योंकि पहला अबदाली नाल रल के एक बारी उहदी ईन मन बैठे सन। उहदे करके इन्हां नू तनखाह लगी खालसे पंथ वल्लों। बाबा जस्सा सिंह जी ने फिर इन्हां नू आपस विच रलाया। वो कथा अज दे प्रकरणा विच अखीरला प्रकरण आपां सरवण करिए फिर समाप्ति करिए जी। सारी संगत प्यार नाल आखो सतनाम श्री वाहे गुरु साहिब जी, सतनाम श्री वाहे गुरु साहिब जी। चौपाई और सुनो आला सिंह गल, आला सिंह पटियाले दे राजे दी गल सुनो। मिलो पंथ को जिम चब चल, बड़ी छेती नाल खालसे पंथ दे नाल रल गया, पंथ नू मिलिया। ते भरा भरावां दे जिवें हुण कहावत चली आउंदी है, सिंह फिर कट्ठे हो गए। लगे पंथ के दिसन निशान, आला सिंह आया जदों उहनू पंथ दे निशान साहब जिथे खालसा पंथ दी छाउणी सी निशान साहब लग्या नजर आया। सुनियो पंथ को लग्यो दीवान, उत्थे खालसे पंथ दा दीवान लगा होया जदों सुनिया देखिया। हाथ जोड़ के शीस चुकायो, जोड़ के आला सिंह ने दूरों ही शीस चुकाया दीवान वल। ये पुरातन मर्यादा सी, जदों खालसे दा दीवान जां खालसे दा निशान साहब नजर आउंदा सी सिंह घोड़े तो उतर के पैदल तुरिया करदे सन ते सत्कार करिया करदे सन। हाँ जी, छड घोड़ा को चरनी धायो, घोड़ा छड के पैदल आया है बाबा आला सिंह पटियाले दा राजा। हाँ जी, निव निव कुन सो लगो करन, निव निव के खालसे नू चुक सलाम करदा है, नमस्कार करदा है, कुनस करदा है। मिला निहंग तिस छूहै गोडे चरण, जेडे निहंग सिंह बिहंगम सिंह मिलदे हन उन्हां निहंग सिंघां दे गोडियां नू हाथ लांदा, नमस्कार फतेह बुलांदा है। भर मुट्ठी उस रुपईयन दे, कोई भी निहंग सिंह फौज बिहंगम मिलदा इक मुट्ठी भर के रुपईयां दी बिना गिणिया सिंघां नू अरदासे करांदा है। करवाए अरदास और खुशियां ले, माया अरदास करा के महाराजा आला सिंह खुशियां लै रहा है। खालसे पंथ दी भावना बड़ी रखदा सी राजा, क्योंकि एदे वड्डे वडेरे बाबा फूल साहब जी ने सतगुरु हरराय साहब जी महाराज तो बख्शिश प्राप्त कीती सी, सिक्खी धारण करके राज भाग दा वर लिया सीगा। फिर दसवें पातशाह श्री गुरु गोबिंद सिंह साहब जदों साबो की तलवंडी
विराजे हुए सन तां इन्हां दे वड्डे राम सिंह त्रिलोक सिंह ने अमृत खंडे दा छक के सिक्खी धारण कीती सी। उन्हां दे अगों उन्हां दा ही पुत्र पोतरा आला सिंह खालसे दे नाल बड़ा ही प्यार रखदा सी। जदों बुढ़ा दल ठीकरी वाल आया सी बरनाले दे लागे, उत्थे बाबे आला सिंह ने जसा सिंह दे कोलों खंडे बट दा अमृत छक के सिक्खी धारण कीती सी। तो इस करके बाबा आला सिंह जी पंथ की मर्यादा नूं चंगी तरह समझते हैं। विंगम निहंग सिंघां नूं माया दे गफ्फे दे के खुशियां लै रहे हैं। घोड़ो मोयो जे निहंग जुद्धाए, जे किसी निहंग सिंह का घोड़ा मर गया होवे, शहीद हो गया होवे जंग विच, जां बुढ़ा घोड़ा होवे किसी का, ओनू नवा घोड़ा आला सिंह दिंदा है। तुरत देह तेह घोड़े फड़वाए, आला सिंह देखदा किसे सिंह दा घोड़ा नहीं ते ओनू कहिंदा बाबा जी तुहाडा घोड़ा किवें आ, ओह कहिंदे चढ़ाई कर गया, लो नवा घोड़ा। ओनू नवा घोड़ा दिंदा है। जे किसे सिंह दे चोला कोई नहीं ओनू चोला, जे किसे कोल दस्तार दुमाला नहीं ओनू दुमाले दिंदा है महाराजा आला सिंह। किसै टोंबू किसै अरदास करावे, किसे नूं नगद माया दे दिंदा ते किसे नूं टोंबू ले के जारी माया देनी होवे ना, किसे नूं लोड़ होवे वी मैनूं माया चाहीदी है ते ओह हुंडी कर दिंदा वी जाओ बाबा जी आ लो माया, तुसीं अपना कोई काम, किसे ने अपनी बेटी दा विआह करना होवे जां किसे सिंघ दा कोई होर कारज माया नाल चलण वाला होवे, ओनू समझो जिमें अजकल चैक बना देंदे है, उदो ओनू टोंबू कहिंदे सन। टोंबू भर दिंदा है, हुंडी कर दिंदा है ते किसे नू नगद माया अरदासे करांदा है। रस्ते मिले सो इम पर चावे, बाबा आला सिंह खालसे पंथ दे दीवान वल तुरिया आ रहा है ते रस्ते जिन्नियां फौजां मिल रही ने खालसा फौजां उन्हां नू खुश करन ते लगा होया है। अगे आयो दीवान सुनेरा, अगे खालसे दा दीवान जिथे सिंघां दा दीवान लगा होया सी, पंथ खालसा सारियां जथेबंदियां सिंघां दियां बैठियां सन, उत्थे महाराजा आला सिंह पटियाला पति आ गया। पग ते लाहे जोड़ो तहगेरे, महाराज आला सिंह ने खालसे दीवान च बढ़न तो पहला पैरां च जोड़े ला के परे रख दिते। दोहरा ढुक ढुक कुन सो बहु करे, सो पहुंचो पंथ हजूर। सिंघां नूं चुक चुक के फतेह कजांदा है, सारे खालसे नूं गुरु दा रूप समझ के, क्योंकि पंथ खालसा महाराज दा रूप है। सिंह पंचन में मेरो वासा, महाराज ने अपने खालसे च वासा कीता है, खालसा मेरो रूप है खास, खालसे मैं हूँ करो निवास। चुक चुक के पंथ नूं फतेह गजांदा गुरु दा रूप समझ के महाराजा आला सिंह सिंघां दे दीवान च आया है। हाथ जोड़ सिर पग तरे, गुर फतेह बोलियो मुख पूर। साध संगत जी हाथ जोड़ के समूह खालसे नूं गुरु की फतेह, वाहेगुरु जी का खालसा वाहेगुरु जी की फतेह बुलाई है ते नमस्कार सतगुरु जी दे सरूप नूं करके बैठ गया है। चौपाई श्री वाहेगुरु कह फतेह बुलाई, वाहेगुरु जी की फतेह गज के खालसे दे दीवान विच महाराजे आला सिंह ने बुलाई है। अग्यों पंथ सब बोल मनाई, अग्यों खालसे पंथ ने भी खुशी दे नाल ओदी फतेह दा जवाब दिता है। घड़ी को आलो सिंह रखियो खड़वाए, उस वेले बुढ़े दल दी पंथ दी मर्यादा ए हुंदी सी जिहड़ा भी सिख एक जां दो दिन जां एक रात किते बाहर रह के आउंदा सी, एक रात तो ज्यादा कोई बाहर रहिंदा सी ओनू लिया के जदों वापस आउंदा सी तां एक घड़ी ओनू पंथ दे विच खलो के तनखाह लवानी पैंदी सी। यानी ज़्यादातर यह हुंदा वी एक तां सिंघ कट्ठे रहण, बाहर जाण नाल जानी माली नुकसान होण दा खतरा हुंदा सी, एक जथेबंदी कमजोर हुंदी है सारे छुट्टियां लै के जाणगे ते फौज की करेगी, फौज घट जाएगी। पुराने सिंघां ने बड़े नियम पक्के थापे होए सन।
ਸੋ ਛੇਤੀ ਕੀਤਿਆਂ ਕੋਈ ਬੰਦਾ ਕੰਮ ਛੁੱਟੀ ਜਾਂਦਾ ਨਹੀਂ ਸੀ, ਜੇ ਜਾਣਾ ਪੈਂਦਾ ਸੀ ਤੇ ਆ ਕੇ ਉਹ ਪੰਥ ਦੀ ਮਰਿਆਦਾ ਅਨੁਸਾਰ ਇੱਕ ਘੜੀ ਖੜ ਕੇ ਤਨਖਾਹ ਲਵਾਉਂਦਾ ਸੀ। ਭਾਵੇਂ ਕੋਈ ਗਰੀਬ ਹੋਵੇ ਭਾਵੇਂ ਅਮੀਰ ਹੋਵੇ, ਸ਼ਰਤ ਇੱਕੋ ਹੀ ਸੀ। ਮਹਾਰਾਜਾ ਆਲਾ ਸਿੰਘ ਕਿਉਂਕਿ ਬਾਹਰ ਰਹਿੰਦਾ ਸੀ, ਪੰਥ ਵਿੱਚ ਨਹੀਂ ਸੀ ਰਹਿੰਦਾ। ਜਦੋਂ ਆਲਾ ਸਿੰਘ ਖਾਲਸੇ ਦੇ ਦੀਵਾਨ 'ਚ ਆਇਆ, ਇੱਕ ਘੜੀ ਖੜਾ ਰਹਿ ਕੇ ਉਹਨੇ ਤਨਖਾਹ ਲਵਾਈ ਹੈ। ਉਤੀ ਰੀਤ ਜਮਤੀ ਪੰਥੇ ਮਾਹੇ, ਜੋ ਖਾਲਸੇ ਪੰਥ ਵਿੱਚ ਰੀਤੀ ਹੁੰਦੀ ਸੀ, ਮਰਜ਼ਾਦਾ ਹੁੰਦੀ ਸੀ ਇੱਕ ਘੜੀ ਖੜੇ ਕਰਕੇ ਰੱਖਣ ਦੀ, ਆਲਾ ਸਿੰਘ ਤੇ ਵੀ ਉਹ ਸ਼ਰਤ ਲਾਗੂ ਹੋਈ ਹੈ। ਉਹ ਵੀ ਸਿੰਘਾਂ ਦੇ ਦੀਵਾਨ 'ਚ ਇਸ ਤਰ੍ਹਾਂ ਹੱਥ ਜੋੜ ਕੇ ਇੱਕ ਘੜੀ ਖੜਾ ਰਿਹਾ ਹੈ। ਉਤੀ ਮੋਹਰ ਪੰਥ ਆਲੇ ਜਿਮ ਆਲਾ ਸਿੰਘ ਪਾਸ, ਜੋ ਆਲਾ ਸਿੰਘ ਦੇ ਕੋਲ ਪੰਥ ਦੀ ਮੋਹਰ ਉਮਾਨਤ ਸੀ। ਸ਼ਹੀਦ ਦੀਪ ਸਿੰਘ ਕਰ ਲਈ ਅਰਦਾਸ, ਉਹਦੀ ਅਰਦਾਸ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਕੀਤੀ ਹੈ, ਕਿਉਂਕਿ ਮਾਲਵੇ 'ਚ ਬਾਬਾ ਜੀ ਬਹੁਤ ਰਹੇ ਹਨ। ਬਾਬਾ ਦੀਪ ਸਿੰਘ ਜੀ ਸਾਧ ਸਿੰਘ ਜੀ ਦਮਦਮੇ ਸਾਹਿਬ ਬਹੁਤ ਲੰਮਾ ਸਮਾਂ ਉਹਨਾਂ ਨੇ ਗੁਜ਼ਾਰਿਆ। ਜਨਮ ਤਾਂ ਉਹਨਾਂ ਦਾ ਪਹੁ ਪਿੰਡ ਮਾਝੇ ਦਾ ਸੀਗਾ, ਪਰ ਜ਼ਿਆਦਾਤਰ ਨਿਵਾਸ ਉਹਨਾਂ ਨੇ ਰੱਖਿਆ ਇਹ ਦਮਦਮੇ ਸਾਹਿਬ, ਸਾਬੋ ਕੀ ਤਲਵੰਡੀ। ਇੱਥੇ ਹੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਦੇ ਸਨ, ਇੱਥੋਂ ਹੀ ਉਹ ਸ਼ਹੀਦੀ ਪਾਉਣ ਲਈ ਅੰਮ੍ਰਿਤਸਰ ਗਏ ਸਨ। ਸੋ ਜਦੋਂ ਕੋਈ ਵੱਡਾ ਪੰਥ ਖਾਲਸੇ ਦਾ ਇਕੱਠ ਹੁੰਦਾ ਸੀ, ਉਹ ਵਿੱਚ ਹਾਜ਼ਰ ਹੁੰਦੇ ਸਨ, ਅਤੇ ਜਦੋਂ ਉਹ ਬੈਠੇ ਹੁੰਦੇ ਸਨ, ਉਦੋਂ ਬਾਬੇ ਜੱਸਾ ਸਿੰਘ ਵਰਗੇ ਜਥੇਦਾਰ ਵੀ ਜਿਹੜੇ ਹਨ ਉਹਨਾਂ ਨੂੰ ਵਡਿਆਈ ਦਿੰਦੇ ਹੁੰਦੇ ਸਨ ਕਿ ਬਾਬਾ ਦੀਪ ਸਿੰਘ ਜੀ ਸਾਰਿਆਂ ਤੋਂ ਬਜ਼ੁਰਗ ਹਨ, ਸਿਆਣੇ ਹਨ, ਅਤੇ ਉਹ ਅਰਦਾਸ ਕਰਿਆ ਕਰਦੇ। ਕਿਸੇ ਦੀ ਤਨਖਾਹ ਲਾਉਣ ਦੀ ਅਰਦਾਸ ਜਿਹੜੀ ਹੈ ਉਹ ਬਾਬਾ ਜੀ ਕਰਿਆ ਕਰਦੇ ਸਨ ਪੰਥ ਦੇ ਵਿੱਚ। ਹਾਂਜੀ, ਬਹੁਰ ਆਲੇ ਸਿੰਘ ਦੇਗੇ ਧਰਵਾਏ, ਫਿਰ ਮਹਾਰਾਜੇ ਆਲਾ ਸਿੰਘ ਨੇ ਵੱਡੇ ਵੱਡੇ ਦੇਗੇ ਧਰਵਾ ਦਿੱਤੇ, ਲੰਗਰ ਪੱਕਣ ਲਾ ਦਿੱਤਾ। 71 ਸੋਹਤ ਕੜਾਹ ਪਰਵਾਏ, 101 ਕੜਾਏ ਵੱਡੇ ਵੱਡੇ, 101 ਕੜਾਏ ਕੜਾਹ ਪ੍ਰਸ਼ਾਦ ਦੇ। ਫੌਜਾਂ ਬੜੀਆਂ ਸਨ ਤੇ ਪੁਰਾਣੇ ਬਜ਼ੁਰਗ ਜਿਹੜੇ ਸਨ ਕੜਾਹ ਪ੍ਰਸ਼ਾਦ ਛਕਦੇ ਵੀ ਬੜਾ ਸਨ। ਇਹ ਤਾਂ ਆਪਣੇ ਦੇਖਦਿਆਂ ਦੇਖਦਿਆਂ ਦੀ ਗੱਲ ਹੈ, ਬਈ ਹੁਣ ਸਵਾਇਆ ਕੱਫਾ ਕਰਨ ਲੱਗ ਪਏ ਆਪਾਂ ਸਾਰੇ ਹੀ, ਨਹੀਂ ਤਾਂ ਛੋਟੇ ਹੁੰਦੇ ਤੇ ਆਪਾਂ ਵੀ ਦੋ ਵਾਰੀ ਦਰੀ ਦੇ ਹੱਥ ਮਾਰ ਕੇ ਤੇ ਫਿਰ ਬਾਬੇ ਅੱਗੇ ਕਰ ਦੇਣਾ, ਬਾਬਾ ਜੀ ਦਿਓ ਕੱਫਾ। ਦੇਗ ਬਣਦੀ ਬੜੀ ਸਵਾਦ ਸੀਗੀ, ਤੇ ਉਸ ਤੋਂ ਜਿਹੜੇ ਸਾਡੇ ਤੋਂ ਵੱਡੇ ਹੋਣਗੇ ਕਦੀ ਬਜ਼ੁਰਗ, ਉਹਨਾਂ ਦੇ ਸੁਣਦੇ ਆ ਵੀ ਕੋਈ ਧੜੀ ਧੜੀ ਪ੍ਰਸ਼ਾਦ ਇਕੱਲਾ ਇਕੱਲਾ ਖਾ ਜਾਂਦਾ ਸੀ, ਖੁਸ਼ ਹੁੰਦੇ ਸੀ ਕੜਾਹ ਖਾ ਕੇ। ਤੋ ਕੜਾਹ ਪ੍ਰਸ਼ਾਦ ਛਕਣਾ ਸਿੰਘਾਂ ਨੇ, 101 ਕੜਾਇਆ ਵੱਡੇ ਵੱਡੇ ਕੜਾਏ, 101 ਮਹਾਰਾਜਾ ਆਲਾ ਸਿੰਘ ਨੇ ਦੇਗਾਂ ਦੇ ਤਿਆਰ ਕਰਵਾਏ। ਨਿਹੰਗ ਗੁਰਬਖਸ਼ ਸਿੰਘ ਦੇ ਸੌਂ ਪਾਏ, ਬਾਬੇ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਉਦੋਂ ਜਿਉਂਦੇ ਸਨ, ਪਿਛਲੀ ਗੱਲ ਸੁਣਾ ਰਹੇ ਨਾ, ਮਹਾਰਾਜਾ ਆਲਾ ਸਿੰਘ ਦੀ ਸ਼ਹੀਦੀ, ਬਾਬੇ ਗੁਰਬਖਸ਼ ਸਿੰਘ ਤੇ ਬਾਬਾ ਦੀਪ ਸਿੰਘ ਦੇ ਹੋਣ ਦੇ ਸਮੇਂ ਦੀ ਇਹ ਗੱਲ ਹੈ। ਸੋ ਪਿਛਲੀ ਵਾਰ ਤਾਂ ਦੱਸ ਰਹੇ ਨੇ, ਕਹਿੰਦੇ ਨਿਹੰਗ ਗੁਰਬਖਸ਼ ਸਿੰਘ ਜੀ ਨੂੰ ਸਾਰੀਆਂ ਦੇਗਾਂ ਸੰਭਾਲ ਦਿੱਤੀਆਂ ਵੀ ਤੁਸੀਂ ਸਿੰਘਾਂ ਨੂੰ ਛਕਾਣੀਆਂ ਹਨ। ਵੈ ਦਿਓਗ ਡੇਰਨ ਆਪੇ ਕਲਾਏ, ਨਿਹੰਗ ਗੁਰਬਖਸ਼ ਸਿੰਘ ਸਾਰਿਆਂ ਡੇਰਿਆਂ ਵਿੱਚ ਕੜਾਏ ਵਿੱਚ ਭਰ ਭਰ ਕੇ ਦੇਗਾਂ ਦੇ ਭੇਜ ਦੇਗਾ। ਉਹਦੀ ਜ਼ਿੰਮੇਵਾਰੀ, ਉਹਨੂੰ ਪਤਾ ਵੀ ਕਿਹੜੀ ਫੌਜ ਕੋਲ ਕਿੰਨੇ ਸਿੰਘ ਹਨ, ਕਿਹੜੀ ਮਿਸਲ 'ਚ ਕਿੰਨੀ ਫੌਜ ਆ, ਕਿੰਨੇ ਕੁ ਉੱਥੇ ਘੋੜੇ ਹਨ, ਕਿੰਨੇ ਜਵਾਨ ਹਨ, ਉਹਨਾਂ ਦੀ ਦਸਤ ਬਸਤ ਬਾਬਾ ਗੁਰਬਖਸ਼ ਸਿੰਘ ਜੀ ਭੇਜ ਦੇਣਗੇ। ਬਹੁਤ ਘੋੜੇ ਤਹਿ ਦਏ ਖੜਾਏ, ਰਾਜੇ ਨੇ ਘੋੜੇ ਵੀ ਸਿੰਘਾਂ ਨੂੰ ਬੜੇ ਲਿਆ ਕੇ ਨਵੇਂ ਅਰਦਾਸੇ ਕਰਾ ਦਿੱਤੇ। ਝੰਡੇ ਦਏ ਜੱਸਾ ਸਿੰਘ ਲਾਏ, ਔਰ ਬਾਬੇ ਜੱਸਾ ਸਿੰਘ ਜੀ ਆਲੂ ਵਾਲੀਏ ਦੇ ਨਿਸ਼ਾਨ ਸਾਹਿਬਾਂ ਦੇ ਚੋਲੇ ਵੀ ਨਵੇਂ ਬਣਾ ਕੇ ਦਿੱਤੇ। ਰਾਜੇ ਦੇ ਵੀ ਸਿੰਘਾਂ ਦੇ ਨਿਸ਼ਾਨ ਬੜੇ ਸੋਹਣੇ ਚਮਕਦੇ ਚਾਹੀਦੇ ਹਨ। ਔਰ ਸੋਢੀ ਬੇਦੀ ਜੋ ਭੁਜੰਗੇ, ਜਿਹੜੇ ਮਹਾਰਾਜ ਦੇ ਭੁਜੰਗੀ ਸੋਢੀ ਬੇਦੀ ਸਾਹਿਬਜ਼ਾਦੇ ਧੰਨ ਗੁਰੂ ਨਾਨਕ ਦੇਵ ਜੀ ਦੀ ਜੋ ਅੰਸ਼ ਬੰਸ਼ ਹੈ ਉਹ ਬੇਦੀ, ਇਹਨਾਂ ਵਿੱਚ ਵੀ ਸਾਧ ਸੰਗਤ ਜੀ ਬੜੇ ਸੂਰਬੀਰ ਹੋਏ। ਬਾਬਾ ਰਾਮ ਸਿੰਘ ਜੀ ਬੇਦੀ ਸ਼ਹੀਦ, ਉਹ ਵੀ ਕਹਿੰਦੇ ਸੀ ਇਸ ਤੋਂ ਬਿਨਾਂ ਲੜੇ ਹਨ। ਬਾਬਾ ਰਾਮ ਸਿੰਘ ਜੀ ਬੇਦੀ ਸ਼ਹੀਦ, ਉਹ ਵੀ ਬੜੇ ਯੋਧੇ ਹੋਏ ਹਨ। ਇਸੇ ਤਰ੍ਹਾਂ ਸੋਢੀਆਂ ਦੇ ਵਿੱਚੋਂ ਵੀ ਬੜੇ ਬੜੇ ਸੂਰਬੀਰ ਯੋਧੇ ਸਿੰਘ ਸਨ, ਜਿਹੜੇ ਗੁਰੂ ਰਾਮਦਾਸ ਜੀ ਮਹਾਰਾਜ ਦੀ ਅੰਸ਼ ਬੰਸ਼ ਵਿੱਚੋਂ ਸਨ। ਗੁਰੂ ਅੰਗਦ ਦੇਵ ਜੀ ਦੇ ਅੰਸ਼ ਬੰਸ਼ 'ਚੋਂ 63 ਸਾਹਿਬਜ਼ਾਦੇ, ਔਰ ਸਤਿਗੁਰੂ ਅਮਰਦਾਸ ਜੀ ਦੀ ਅੰਸ਼ ਬੰਸ਼ 'ਚੋਂ ਭੱਲੇ ਸਾਹਿਬਜ਼ਾਦੇ,
इन्हां दा सत्कार पंथ विच बहुत ज्यादा हुंदा सी गुरु अंश होण करके। हाँ जी, गए घोड़े उन मंगाए सो चंगे, उन्हां नूं चंगे चंगे घोड़े महाराज आला सिंह ने अरदास कराए सन भी ये गुरुआं दी अंश वंश है। चैन सिंह जी हुतो पुजंगी, सरदार चैन सिंह एक पुजंगी सा बहुत योद्धा, दई उसे घोड़ी चुन चंगी, चैन सिंह नूं बड़ी चंगी चुन भी सोहनी घोड़ी भेटा कीती राजे आला सिंह ने। दोहरा हुतो रंग रेटो चूहड़ो कह बीरू सिंह जवान, एक बड़ा सूरमा योद्धा रंगरेटिया चो जिन्हां नूं आप लोग मजबी कह दिंदे है, उन्हां विच्चों मजबियां सिंघां चों एक रंगरेटा उहदा नाम सी बाबा वीर सिंह, बड़ा योद्धा सी। संग तेरा सह कुहड़ा चढ़ा हुत नगारो जुदो निशान, बीरू सिंह दा नगारा ते निशान वखरे सन। उन्हां नूं चौथे पौड़े वाला भी कहिंदे आ कि अमृतसर साहब दे एक पौड़े दे मालक सन, एक पासे इशनान पाणी उह करदे रहिंदे सन, सो इस करके चौथा पौड़ा कहिंदे आ मजबी सिंघां नूं। उन्हां दा जथेदार वीर सिंह सी 1300 घोड़ सवार उहदे नाल चढ़दे सन, 1300 फौज उन्हां मजबी सिंघां दी सी जिहड़े खालसा पंथ दी इक जथेबंदी सी। चौपाई पहलो घोड़ो उसे फड़वायो, पहला घोड़ा आला सिंह ने उन्हें दिता क्योंकि गुरु घर दे विच निमाणिया नूं माण मिलता है। धन गुरु गोबिंद सिंह कलगियां वाले पातशाह, देखो साध संगत जी जिनकी जात गोत कुल माही, सरदारी भी नहीं कदाई उन्हीं को सरदार बनाऊं तब है गोबिंद सिंह नाम कहाऊं। वो लोग जिहड़े बेचारे गरीब सदा ही पैदल तुरिया करते सन, तो पैदल तुरन वास्ते भी उन्होंने वड्डियां जातां दा राह छड्डना पैंदा सी, बाजां वाले ने घोड़ियां दे सवार राजे बना दिता सी। ते वीर सिंह मजबी 1300 घोड़ा उहदे कोल सीगा ते इस पंथ विच उहदा सत्कार बराबर करते सन। पहला घोड़ा उस मजबी जथेदार बाबा वीर सिंह नूं महाराजा आला सिंह ने अरदासे कराया है। पाचै और सो पंथ बरतायो, पहला घोड़ा वीर सिंह नूं दिता उहदे फौज दे घोड़े बंडे ते बाकी दूसरियां पंथ जथेबंदियां नूं बुढ़े दल नूं तरने दल नूं मिसलां नूं सारियां नूं बाद विच घोड़े दिते आला सिंह ने, क्योंकि कोई मजबी सिंह यह ना सोचण भी सानू बाद विच वरतारा मिलिया है, बराबर सत्कार पहला दिता है। सो जंग दौड़ मद मोहरे रहे, वीर सिंह मजबी दा जथा 1300 घोड़ सवार इन्ने लड़ाके सन भी वह जंग विच सब तों अगे मोहरे होके लड़दे सन, ते उन्हां दा निशान वखरा ते नगारा वखरा सी। उस याद पंथ कर पहलों दए, पंथ ने पहला याद किया बाबा जसा सिंह जी आलूवालिया, बाबा जसा सिंह रामगढ़िया, सारे सरदारा ने आला सिंह नूं कहा कि आला सिंह जी सब तो पहला ये साडा जवान है वीरू सिंह, वीर सिंह योधा, इहदे ते कृपा गुरु कलगीधर पातशाह दी है। साध संगत जी ना च पहला बाबा वीर सिंह धीर सिंह दो होए हन, जदों दमदमे साहब साबो की तलवंडी महाराज कलगीधर पातशाह श्री गुरु गोबिंद सिंह साहब जी ने डले नूं परख्या सी, बंदूक की प्रीख्या कीती सी, ते उस वेले महाराज दसम पातशाह जी ने आख्या डलिया लिया, डला कहिंदा सी चमकौर दे जंग च मैनू याद नहीं कीता, मैनू बुला लैंदे ते साहिबजादे शहीद ही नहीं सी होणे। महाराज सुनते रहे पहला तो जदों इन्हें बंदूक आ गई तो महाराज कहते डलिया बंदूक बड़ी चंगी जापती है पर देखनी बंदा मार दे कि नहीं मार दे, जरा लिया एक बंदा तेरा वेखिए बंदूक दे अगे, तो जदों सतगुरु ने आख्या भी बंदा वेखना तो डले दे सारे 300 सिपाही सिर नीवा कर गए, तो डला भी उस वेले कांप खा गया। महाराज कहते डलिया तू तो साडा सेवक है तू ही आ जागे, तो सिर नीवा कर गया। तो महाराज ने सिंह नूं भेजा जाओ साडे सिंह बाहर दमाला सजा रहे, उन्हें कहो कि दम महाराज ने गोली मार के वेखनी है बंदा मार दी कि नहीं, बंदूक परखनी है। वो वीर सिंह ते धीर सिंह रंगरेटे ही सन दोवें,
ਕਿਤੇ ਦਾ ਲਿਖਿਆ ਵੀ ਉਹ ਪਿਓ ਪੁੱਤਰ ਸਨ, ਪਰ ਕਿਤੇ ਲਿਖਿਆ ਵੀ ਵੱਡੇ ਛੋਟੇ ਦੋ ਭਰਾ ਸਨ, ਜੋ ਵੀ ਸਨ, ਪਰ ਦੋਵੇਂ ਹੀ ਭਰਾ ਕਹਿੰਦੇ ਦੁਮਾਲਾ ਜਿਹੜਾ ਸੀ ਨਾ ਅੱਧਾ ਸਜਾਇਆ ਸੀ ਅਤੇ ਅੱਧਾ ਅਜੇ ਸਿਰ ਦੇ ਉੱਤੇ ਬੰਨਣਾ ਸੀ, ਸਜਾਉਣਾ ਸੀ। ਉਹ ਦੌੜੇ ਆਏ ਅਤੇ ਪਾਤਸ਼ਾਹ ਦੇ ਸਾਹਮਣੇ ਖਲੋ ਗਏ। ਵੀਰ ਸਿੰਘ ਕਹੇ ਮੈਨੂੰ ਗੋਲੀ ਮਾਰੋ ਮਹਾਰਾਜ, ਧੀਰ ਸਿੰਘ ਕਹੇ ਮੈਨੂੰ ਮਾਰੋ, ਮੈਂ ਤੁਹਾਡੇ ਇੱਥੋਂ ਜਾਣਾ ਚਾਹੁੰਦਾ। ਉਹ ਕਹਿੰਦਾ ਮਹਾਰਾਜ ਛੋਟਾ ਮੇਰੀ ਵਾਰੀ ਪਹਿਲੇ ਹੈ। ਮਹਾਰਾਜ ਕਹਿੰਦੇ ਦੋਵੇਂ ਖੜ ਜਾਓ, ਦੋਵਾਂ ਨੂੰ ਮਾਰ ਦਿੰਦੇ। ਉਹ ਦੋਵੇਂ ਖੁਸ਼ੀ ਨਾਲ ਖੜ ਗਏ ਅਤੇ ਸਤਿਗੁਰਾਂ ਨੇ ਇੱਦਾਂ ਨਿਸ਼ਾਨਾ ਲਾਇਆ ਅਤੇ ਜਦੋਂ ਘੋੜਾ ਦੱਬਿਆ ਬੰਦੂਕ ਦੀ ਨਾਲੀ ਉਹਨਾਂ ਨੂੰ ਕਰ ਦਿੱਤੀ ਅਤੇ ਉਹ ਸਿੰਘ ਉੱਦਾਂ ਹੀ ਖੜ੍ਹੇ ਰਹੇ। ਅਤੇ ਮਹਾਰਾਜ ਨੇ ਆਖਿਆ ਡੱਲਿਆ, ਉੱਥੇ ਚਮਕੌਰ ਦੇ ਜੰਗ ਵਿੱਚ ਤੇਰੇ ਵਰਗੇ ਨਹੀਂ ਇਹੋ ਜਿਹੇ ਸੂਰਮੇ ਕੰਮ ਆਏ ਸਨ। ਸੋ ਸਾਧ ਸੰਗਤ ਜੀ, ਉਸ ਪਰਿਵਾਰ ਦੇ ਵਿੱਚੋਂ ਕਹਿ ਲਓ ਜਾਂ ਉਹਨਾਂ ਦੀ ਬਰਾਦਰੀ 'ਚੋਂ ਕਹਿ ਲਓ, ਇਹ ਵੀਰ ਸਿੰਘ ਜਥੇਦਾਰ ਸੀ ਜਿਹੜਾ ਇਹ 1300 ਘੋੜ ਸਵਾਰਾਂ ਦੇ ਨਾਲ ਪੰਥ ਵਿੱਚ ਜੂਝਿਆ ਕਰਦਾ ਸੀ, ਉਹਨੂੰ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਸੀ, ਇਸ ਕਰਕੇ ਪਹਿਲਾ ਘੋੜਾ ਆਲਾ ਸਿੰਘ ਨੇ ਉਹਨੂੰ ਭੇਟਾ ਕੀਤਾ ਹੈ। ਦੋਹਰਾ ਇੱਕ ਸਮੇਂ ਵੀਰੂ ਸਿੰਘ ਪੀ ਜਾਏ ਰਹੇ ਤੁਰਕਣ ਕੇ ਨਾਲ। ਵਾਰੀ ਐਸਾ ਸਮਾਂ ਬਣਿਆ ਜਿਵੇਂ ਕਈ ਵਾਰੀ ਸਿੰਘ ਮੌਕਾ ਵੇਖ ਕੇ ਪਾਸਾ ਪਲਟ ਜਾਂਦੇ ਸਨ। ਬਾਬਾ ਵੀਰੂ ਸਿੰਘ ਵੀ ਆਪਣੇ 1300 ਘੋੜੇ ਲੈ ਕੇ ਤੁਰਕਾਂ ਨਾਲ ਰਲ ਗਿਆ ਸੀ। 1300 ਘੋੜੇ ਉਹਨੇ ਰੱਖਿਓ ਚਾਕਰ ਤਤਕਾਲ। 1300 ਘੋੜ ਸਵਾਰ ਮਜ਼੍ਹਬੀ ਸਿੰਘਾਂ ਦਾ ਜਥਾ ਤੁਰਕਾਂ ਨੇ ਨੌਕਰ ਰੱਖ ਲਿਆ ਸੀ। ਚੌਪਈ ਤੋ ਤੁਰਕਾਂ ਯੋ ਲਿਖ ਪਠਾਇਓ। ਤਾਂ ਫਿਰ ਤੁਰਕਾਂ ਨੇ ਖਾਲਸੇ ਨੂੰ ਇੱਕ ਮਿਹਣਾ ਮਾਰਿਆ ਸੀ, ਸਿੰਘਾਂ ਨੂੰ ਚਿੱਠੀ ਲਿਖ ਕੇ ਭੇਜੀ ਸੀ, ਤੁਮ ਬਡੋ ਸਿਪਾਹੀ ਸੋ ਹਮ ਬੈਲ ਚੜਾਇਓ। ਉਹਨਾਂ ਨੇ ਖਾਲਸੇ ਨੂੰ ਬਾਬਾ ਜੱਸਾ ਸਿੰਘ ਵਰਗਿਆਂ ਨੂੰ ਲਿਖ ਕੇ ਭੇਜਿਆ ਕਿ ਸਿੱਖੋ, ਤੁਹਾਡਾ ਜਿਹੜਾ ਵੱਡਾ ਯੋਧਾ ਸੀ ਨਾ, ਉਹ ਹੁਣ ਸਾਡੀ ਗੁਲਾਮੀ ਕਰਦਾ ਹੈ। ਜਿਹੜਾ ਤੁਹਾਡਾ ਵੀਰੂ ਸਿੰਘ ਜਵਾਨ ਕਹਿੰਦੇ ਬੜਾ ਲੜਾਕਾ, ਉਹ ਅਸੀਂ ਖਰੀਦ ਲਿਆ ਹੈ। ਤੁਮ ਰੱਖਤ ਹੋਤੇ ਇਸ ਪਰ ਵੱਡ ਜੋਰ। ਉਹਨੇ ਸਿੰਘਾਂ ਨੂੰ ਲਿਖ ਕੇ ਭੇਜਿਆ ਤੁਰਕਾਂ ਦੇ ਸੂਬੇ ਨੇ ਕਿ ਤੁਸੀਂ ਸਿੰਘਾਂ ਦੇ ਉੱਤੇ ਵੀਰੂ ਸਿੰਘ ਉੱਤੇ ਬੜਾ ਮਾਣ ਕਰਦੇ ਸੀ। ਤੁਰਕ ਲੜਾਈ ਮਾਰੇ ਹਮ ਹਲਾਲ ਖੋਰ। ਹੁਣ ਇਹ ਸਾਡਾ ਹਲਾਲ ਖੋਰ ਬਣ ਜਾਏਗਾ ਤੇ ਤੁਹਾਡੇ ਨਾਲ ਯੁੱਧ ਕਰੇਗਾ, ਸਿੱਖਾਂ ਨਾਲ ਲੜੇਗਾ। ਹਾਂਜੀ, ਸੋ ਹਲਾਲ ਖੋਰ ਹਮਰੋ ਗਾਏ ਖਾਨੋ ਚਰਾਵਤ। ਹੁਣ ਇਹ ਸਾਡੀਆਂ ਗਊਆਂ ਚਰਾਉਂਦਾ ਹੈ, ਭਾਵ ਤੁਹਾਡਾ ਸੀ ਪਹਿਲਾਂ, ਹੁਣ ਇਹ ਸਾਡਾ ਗੁਲਾਮ ਬਣ ਗਿਆ ਹੈ। ਤੁਮ ਸੋ ਲੜਨੋ ਵਹੀ ਤਕਾਵਤ। ਜਿਹੜਾ ਕਿ ਤੁਹਾਡਾ ਸੀ ਹੁਣ ਤੁਹਾਡੇ ਨਾਲ ਲੜਨ ਨੂੰ ਤੱਕਦਾ ਫਿਰਦਾ ਹੈ। ਸੋ ਸੁਣ ਪੰਥ ਉਸ ਲਿਖੀ ਅਰਦਾਸ। ਇਹ ਖਬਰ ਜਦੋਂ ਸਿੰਘਾਂ ਕੋਲ ਚਿੱਠੀ ਪਹੁੰਚੀ, ਤੁਰਕਾਂ ਦਾ ਮਿਹਣਾ ਵੱਜਿਆ, ਤਾਂ ਖਾਲਸੇ ਨੇ ਬਾਬਾ ਵੀਰੂ ਸਿੰਘ ਨੂੰ ਚਿੱਠੀ ਲਿਖੀ। ਫਿਰ ਤ੍ਰਿਗ ਤ੍ਰਿਗ ਉਸ ਕਹਿ ਘੱਲ ਗਈ ਪਾਸ। ਕਹਿਣ ਲੱਗੇ ਵੀਰੂ ਸਿੰਘ ਬੜਾ ਮਾੜਾ ਕੰਮ ਕੀਤਾ ਤੂੰ, ਬੜੀ ਨਮੋਸ਼ੀ ਹੈ ਤੇਰੇ ਕਰਕੇ ਖਾਲਸੇ ਪੰਥ ਨੂੰ। ਦੋਹਰਾ ਜੋ ਲਿਖਤ ਤੁਰਕਨ ਕੱਲੀ ਜਹ ਲਿਖਿਓ ਹਲਾਲ ਖੋਰ ਮਾਹੇ। ਤੇ ਉਹ ਜਿਹੜੀ ਤੁਰਕਾਂ ਦੀ ਚਿੱਠੀ ਸੀ ਉਹਦੇ 'ਚ ਉਹਨਾਂ ਨੇ ਲਿਖਿਆ ਸੀ ਹਲਾਲ ਖੋਰ ਬਣਾ ਲਿਆ ਸੀ। ਹਲਾਲ ਖੋਰ ਦਾ ਮਤਲਬ ਤੁਰਕਾਂ ਦਾ ਮਾਸ ਖਾਣ ਵਾਲੇ ਨੂੰ ਕਹਿੰਦੇ ਆ, ਪਰ ਭਾਵੇਂ ਉਹ ਸਿੰਘ ਨੇ ਨਹੀਂ ਛਕਿਆ ਪਰ ਉਹਨਾਂ ਨੇ ਬਣਾ ਕਹਿ ਦਿੱਤਾ ਬਈ ਹਲਾਲ ਖੋਰ ਕਰ ਲਿਆ, ਯਾਨੀ ਅਸੀਂ ਹਲਾਲ ਖੋਰ ਹਾਂ ਅਤੇ ਸਾਡੇ ਤਾਬੇ 'ਚ ਆ ਗਿਆ, ਸਾਡਾ ਹੀ ਹੋ ਗਿਆ। ਉਹ ਗੱਲ ਸਿੰਘਾਂ ਨੇ ਫਿਰ ਵੀਰੂ ਸਿੰਘ ਦੇ ਕੋਲ ਪਹੁੰਚਾਈ ਵੀ ਤੈਨੂੰ ਜਿਨ੍ਹਾਂ ਦਾ ਤੂੰ ਨੌਕਰ ਬਣਿਆ ਹੋਇਆ ਉਹ ਤੈਨੂੰ ਹਲਾਲ ਖੋਰ ਕਹਿੰਦੇ ਹਨ। ਹਲਾਲ ਖੋਰ ਹੈ ਤੋ ਉਤਰਹੋ। ਜੇ ਤੂੰ ਹਲਾਲ ਖੋਰ ਹੈ ਤੇ ਉੱਧਰ ਹੀ ਰਹੀ ਫਿਰ। ਸਿੰਘ ਤੋ ਆਓ ਹਮ ਪਾਹੇ। ਜੇ ਗੁਰੂ ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤਾਂ ਫਿਰ ਆਪਣੇ ਭਰਾਵਾਂ ਦੇ ਕੋਲ ਵਾਪਸ ਆ ਜਾ। ਜੋ ਪਈ ਜੋ ਆਵੇ ਅਬ ਪੰਥ ਨਾ ਪਾਹੇ। ਹੁਣ ਪੰਥ ਦੇ ਕੋਲ ਨਾ ਆਇਆ ਤਾਂ ਫਿਰ ਦੋਹੀ ਜਹਾਨੀ ਮਿਲਣ ਨਾ ਪਾਹੇ। ਦੋਹਾਂ ਜਹਾਨਾਂ 'ਚ ਮਿਲ ਨਹੀਂ ਸਕੇਗਾ, ਫਿਰ ਵਿਛੋੜਾ ਪੱਕਾ ਪੈ ਜਾਏਗਾ। ਸੁਣ ਅਰਦਾਸ ਜੋ ਆਇਓ ਤਹਾਏ। ਸੰਗਤ ਜੀ, ਜਿਵੇਂ ਸ਼ੇਰ ਦਾ ਬੱਚਾ ਭੇਡਾਂ 'ਚ ਬਹੁਤਾ ਚਿਰ ਰਹਿ ਨਹੀਂ ਸਕਦਾ, ਗੁਰੂ ਕਾ ਅਣਖੀ ਸਿੰਘ ਦੁਸ਼ਮਣ 'ਚ ਕਿਵੇਂ ਰਹਿ ਸਕਦਾ ਸੀਗਾ।
ਖਾਲਸੇ ਪੰਥ ਦੀ ਚਿੱਠੀ ਪੜ੍ਹ ਕੇ ਅਣਖ ਜਾਗੀ ਵੀਰੂ ਸਿੰਘ ਵਾਪਸ ਆ ਗਿਆ ਇਮ ਖਾਲਸੋ ਉਸ ਹੇਤ ਰਖਾਏ ਇਸ ਕਰਕੇ ਸਿੰਘ ਉਹਦਾ ਸਤਿਕਾਰ ਕਰਦੇ ਸਨ ਉਹਦੇ ਨਾਲ ਪ੍ਰੇਮ ਰੱਖਦੇ ਸਨ ਵੀ ਇਹਨੇ ਸਿੰਘਾਂ ਦੀ ਬੋਲੀ ਸਿੰਘਾਂ ਦਾ ਬਚਨ ਮੰਨ ਕੇ ਤੁਰਕਾਂ ਦੀ ਨੌਕਰੀ ਛੱਡ ਦਿੱਤੀ ਹੈ ਨਕਦ ਨਜ਼ਰਾਨੋ ਜੋ ਥੋ ਲਿਆਇਓ ਇਸ ਕਰਕੇ ਜੋ ਵੀ ਨਕਦ ਨਜ਼ਰਾਨਾ ਆਉਂਦਾ ਸੀ ਕਿਤੋਂ ਵੀ ਭਾਵੇਂ ਉਹ ਸਿੰਘਾਂ ਨੂੰ ਲੁੱਟਦਾ ਮਾਲ ਮਿਲਦਾ ਸੀ ਤੇ ਭਾਵੇਂ ਕੋਈ ਭੇਟਾ ਨਜ਼ਰਾਨਾ ਚੜ੍ਹਦਾ ਸੀ ਉਸ ਮਜ਼੍ਹਬੀ ਸਿੰਘ ਦਾ ਹਿੱਸਾ ਪਹਿਲਾਂ ਕੱਢਿਆ ਜਾਂਦਾ ਸੀ ਸੋ ਭੀ ਪੰਥ ਕੈ ਆਗੈ ਲਾਇਓ ਉਹ ਵੀ ਪੰਥ ਖਾਲਸੇ ਦੇ ਨਾਲ ਰਲ ਕੇ ਵਰਤਦਾ ਸੀ ਤੇ ਪੰਥ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਸੀ ਕਰਦਾ ਔਰ ਬਿਰਾਦਰੀ ਆਨ ਮਿਲਾਈ ਵੀਰੂ ਸਿੰਘ ਨੇ ਹੋਰ ਆਪਣੀ ਬਰਾਦਰੀ ਦੇ ਮਜ਼੍ਹਬੀ ਸਿੰਘ ਤਿਆਰ ਕਰਕੇ ਪੰਥ ਦੇ ਵਿੱਚ ਰਲਾ ਦਿੱਤੇ ਉਨ ਤੇ ਮਾਮਲੋ ਤੋ ਦੇਖ ਦਿਵਾਈ ਉਹਨਾਂ ਨੂੰ ਵੀ ਤਨਖਾਹ ਫੌਜ ਖਾਲਸੇ ਚੋਂ ਲੰਗਰ ਚੋਂ ਮਿਲਦਾ ਸੀ ਗੱਫਾ ਇਸ ਤਰ੍ਹਾਂ ਸਾਧ ਸਿੰਘ ਜੀ ਹਜ਼ਾਰਾਂ ਦੀ ਤਾਦਾਦ ਵਿੱਚ ਮਜ਼੍ਹਬੀ ਸਿੰਘ ਗੁਰੂ ਖਾਲਸੇ ਵਿੱਚ ਰਲ ਗਏ ਔਰ ਹੁਤੋ ਜੋ ਆਕੀ ਠੌਰ ਜਿਹੜੇ ਆਕੀ ਤੁਰਕਾਂ ਦੇ ਨਾਲ ਸਿੰਘਾਂ ਦੇ ਜੰਗ ਯੁੱਧ ਹੁੰਦੇ ਸਨ ਹੁਣ ਪਰ ਪੰਥ ਕਰਾ ਦਈ ਦਾਰ ਉਹਨਾਂ ਦੇ ਉੱਤੇ ਬਾਬਾ ਵੀਰੂ ਸਿੰਘ ਜਾ ਕੇ ਖੰਡਾ ਖੜਕਾਉਂਦਾ ਸੀ ਪੰਥ ਦੀ ਆਗਿਆ ਮੰਨ ਕੇ ਕਈ ਮਰਵਾਏ ਕਈ ਲੈ ਬਚਾਏ ਕਈ ਉਹਦੇ ਕੋਲੋਂ ਮਰਵਾਏ ਤੇ ਕਈ ਬਚਵਾਏ ਲੀਨੇ ਰਈਅਤ ਘਣੇ ਬਣਾਏ ਸਾਰੇ ਆਕੀਆਂ ਨੂੰ ਰਈਅਤ ਬਣਾਇਆ ਖਾਲਸੇ ਨੇ ਦੋਹਰਾ ਪੱਛਮ ਦਿਸ਼ ਬੁੰਗੇ ਅਹੈ ਸ਼੍ਰੀ ਸਤਿਗੁਰ ਦਰਬਾਰ ਸੰਗਤ ਜੀ ਪੰਥ ਪ੍ਰਕਾਸ਼ ਦੀ ਇਹ ਕਥਾ ਇੱਥੇ ਸਮਾਪਤ ਹੋ ਗਈ ਹੈ ਹੁਣ ਸੁਣੋ ਇਹ ਗ੍ਰੰਥ ਕਿਵੇਂ ਪੂਰਾ ਹੋਇਆ ਔਰ ਕਿੱਥੇ ਪੂਰਾ ਹੋਇਆ ਤਾਂ ਭਾਈ ਰਤਨ ਸਿੰਘ ਜੀ ਦਾ ਜਿਹੜਾ ਅਸਲ ਖਾਨਦਾਨੀ ਪਿੰਡ ਹੈ ਉਹ ਤਾਂ ਮੀਰਾਂ ਕੋਟ ਹੈ ਅੰਮ੍ਰਿਤਸਰ ਰਾਜਾ ਸ਼ਾਂਸੀ ਦੇ ਲਾਗੇ ਉਹਨਾਂ ਦੇ ਦਾਦਾ ਮਹਤਾਬ ਸਿੰਘ ਜੀ ਮੀਰਾਂ ਕੋਟੀਏ ਉੱਥੋਂ ਦੇ ਸਨ ਪਰ ਮੱਸੇ ਰੰਗੜ ਨੂੰ ਮਾਰਨ ਕਰਕੇ ਇਸ ਖਾਨਦਾਨ ਦੀ ਦੁਸ਼ਮਣੀ ਮੱਸੇ ਮੰਡਿਆਲੀਏ ਦੇ ਪਰਿਵਾਰ ਨਾਲ ਚਲੀ ਆਉਂਦੀ ਸੀ ਰਾਏ ਸਿੰਘ ਇਹਦਾ ਪਿਤਾ ਜੋ ਰਤਨ ਸਿੰਘ ਦਾ ਮਹਤਾਬ ਸਿੰਘ ਦਾ ਪੁੱਤਰ ਉਹਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਸੀ ਪਰ ਜਿਸਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਏ ਉਹ ਤਿੰਨ ਵਾਰ ਤਲਵਾਰ ਦੇ ਖਾ ਕੇ ਵੀ ਬਚ ਗਿਆ ਸੀ ਉਦੋਂ 7 ਸਾਲ ਦਾ ਬੱਚਾ ਸੀਗਾ ਲੰਮੀ ਕਥਾ ਹੈ ਮੈਂ ਵਿਸਥਾਰ 'ਚ ਨਾ ਜਾਵਾਂ ਬਾਅਦ ਵਿੱਚ ਰਾਏ ਸਿੰਘ ਜਵਾਨ ਹੋਇਆ ਤਾਂ ਸਰਦਾਰ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਨੇ ਆਪਣੀ ਬੇਟੀ ਦਾ ਰਿਸ਼ਤਾ ਕਰ ਦਿੱਤਾ ਜਿਹਦੇ ਵਿੱਚੋਂ ਰਤਨ ਸਿੰਘ ਪੈਦਾ ਹੋਏ ਹੈ 10 ਪਿੰਡ ਸ਼ਾਮ ਸਿੰਘ ਨਾਰਲੇ ਵਾਲੇ ਨੇ ਆਪਣੇ ਜਵਾਈ ਨੂੰ ਦਾਜ ਵਿੱਚ ਦਿੱਤੇ ਸਨ 5 ਮਾਝੇ ਵਿੱਚ ਅਤੇ 5 ਦਿੱਤੇ ਸਨ ਖੰਨੇ ਦੇ ਕੋਲ ਭੜੀ ਪਿੰਡ ਹੈ ਬੜਾ ਪ੍ਰਸਿੱਧ ਪਿੰਡ ਹੈ ਭੜੀ ਉੱਥੇ ਰਤਨ ਸਿੰਘ ਦਾ ਜਨਮ ਹੋਇਆ ਪਰ ਰਤਨ ਸਿੰਘ ਮਾਲਵੇ 'ਚ ਰਹਿੰਦਾ ਹੋਇਆ ਵੀ ਅੰਮ੍ਰਿਤਸਰ ਨਾਲ ਜੁੜਿਆ ਰਹਿੰਦਾ ਸੀ ਉੱਥੇ ਆਉਣ ਜਾਣ ਉੱਧਰ ਦੇ ਪਿੰਡ ਸਨ 5 ਪਿੰਡਾਂ ਦੀ ਜਗੀਰ ਉੱਥੇ ਸੀਗੀ ਅਤੇ ਇਹਦੇ ਨਾਨੇ ਦਾ ਬੁੰਗਾ ਸ਼੍ਰੀ ਹਰਿਮੰਦਰ ਸਾਹਿਬ ਜੀ ਤੋਂ ਜਿਹੜੀ ਪੱਛਮੀ ਦਿਸ਼ਾ ਹੈ ਜਿੱਧਰ ਸੂਰਜ ਛਿਪਦਾ ਹੈ ਉਸ ਪਾਸੇ ਹੁੰਦਾ ਸੀਗਾ 2 ਬੁੰਗੇ ਸਨ ਸੋ ਲਿਖ ਰਹੇ ਨੇ ਪੱਛਮ ਦਿਸ਼ ਬੁੰਗੇ ਹੈ ਸ਼੍ਰੀ ਸਤਿਗੁਰ ਦਰਬਾਰ ਸ਼੍ਰੀ ਸਤਿਗੁਰੂ ਰਾਮਦਾਸ ਜੀ ਦੇ ਦਰਬਾਰ ਦੀ ਪੱਛਮ ਦਿਸ਼ਾ ਵਿੱਚ ਜੋ ਬੁੰਗੇ ਹਨ ਤਹਿ ਬਹਿ ਸਰਦਾਰ ਸ਼ਾਮ ਸਿੰਘ ਜੀ ਜਿਸ ਕਹਿ ਬੁੱਢੇ ਦਲਵਾਰ ਉੱਥੇ ਬੁੰਗਿਆਂ 'ਚ ਬਜ਼ੁਰਗ ਬਾਬਾ ਸ਼ਾਮ ਸਿੰਘ ਜੀ ਬਹਿੰਦੇ ਹਨ ਜਿਨ੍ਹਾਂ ਦੀ ਉਮਰ 100 ਸਾਲ ਦੇ ਲਗਭਗ ਹੋ ਚੁੱਕੀ ਹੈ ਉਹਨਾਂ ਨੂੰ ਬੁੱਢੇ ਦਲ ਵਾਲਾ ਸ਼ਾਮ ਸਿੰਘ ਕਹਿੰਦੇ ਆ ਕਿਉਂਕਿ ਬਾਬਾ ਸ਼ਾਮ ਸਿੰਘ ਜੀ ਬਾਬਾ ਜੱਸਾ ਸਿੰਘ ਜੀ ਆਲੂਵਾਲੀ ਇਹਦੇ ਸੁਨਹਿਰੀ ਭੁੱਗਰ ਭਾਈ ਸਨ ਸੁਨਹਿਰੀ ਇਹ ਕਹਿੰਦੇ ਜਿਹੜਾ 1 ਟਾਈਮ 'ਤੇ ਅੰਮ੍ਰਿਤ ਛਕਿਆ ਜਾਏ ਯਾਨੀ ਜਿਸ ਵੇਲੇ ਸ਼ਾਮ ਸਿੰਘ ਨੇ ਅੰਮ੍ਰਿਤ ਛਕਿਆ ਉਸੇ ਟਾਈਮ ਹੀ ਬਾਬੇ ਜੱਸਾ ਸਿੰਘ ਨੇ ਨਵਾਬ ਕਪੂਰ ਸਿੰਘ ਨੂੰ ਅੰਮ੍ਰਿਤ ਛਕਿਆ ਸੀਗਾ ਅਤੇ ਇਹਨਾਂ ਨੂੰ ਬੁੱਢੇ ਦਲ ਦਾ 2nd ਜਥੇਦਾਰ ਮੰਨਿਆ ਜਾਂਦਾ ਸੀ ਮੀਤ ਜਥੇਦਾਰ ਮੰਨਿਆ ਜਾਂਦਾ ਸੀ ਉੱਥੇ ਬਾਬਾ ਸ਼ਾਮ ਸਿੰਘ ਜੀ ਰਹਿੰਦੇ ਹਨ ਚੌਪਈ ਬਹੁਤੋ ਸਿਰ ਸਰਦਾਰਨ ਸਰਦਾਰ ਖਾਲਸੇ ਪੰਥ ਦੇ ਸ਼੍ਰੋਮਣੀ ਜਥੇਦਾਰਾਂ ਸਰਦਾਰਾਂ ਦੇ ਸ਼੍ਰੋਮਣੀ ਸਰਦਾਰਾਂ 'ਚ ਗਿਣਿਆ ਜਾਂਦੇ ਸੀ ਜੱਸਾ ਵਾਹਿਗੁਰੂ ਬਾਬਾ ਸ਼ਾਮ ਸਿੰਘ ਜੀ ਥੋ ਕਪੂਰ ਸਿੰਘ ਕੋ ਸੁਨਹਿਰੋ ਦਾਰ ਬਾਬਾ ਕਪੂਰ ਸਿੰਘ ਜੀ ਦੇ ਨਾਲ ਉਹਨਾਂ ਦਾ ਬਹੁਤ ਪ੍ਰੇਮ ਸੀ ਉਹਨਾਂ ਦੇ ਸੁਨਹਿਰੀਏ ਸਨ ਜੱਸਾ ਸਿੰਘ ਤੇ ਪਹਿਲੇ ਹੋ ਜੱਸਾ ਸਿੰਘ ਤੋਂ ਵੀ ਪਹਿਲੇ ਪੰਥ ਦੇ
ਦੇ ਵਿੱਚ ਉਹਨਾਂ ਦੀ ਘਾਲਣਾ ਸੀ। ਕਹਾਵਤ ਸੰਧੂ ਨਾਰਲੇ ਕੋ ਸੋ, ਉਹ ਨਾਰਲੇ ਦੇ ਸੰਧੂ ਜੱਟ ਸਨ। ਪ੍ਰਥਮ ਕਠਾਣੀਏ ਉਨ ਗੜ ਪਾਇਓ, ਪਹਿਲਾਂ ਉਹਨਾਂ ਨੇ ਕਠਾਣੀਆਂ ਨਾਲ ਗੜ ਕਠਾਣੀਏ ਪਿੰਡ ਚ ਗੜ ਬਣਾਇਆ, ਕਿਲਾ ਬਣਾਇਆ ਸੀ। ਢਿਗ ਲਾਹੌਰ ਸੋ ਆਕੀ ਸਦਾਇਓ, ਉਹਦੇ ਕੋਲ ਕਿਲਾ ਬਣਾ ਕੇ ਆਕੀ ਹੋ ਗਏ ਸਨ ਸਰਕਾਰ ਦੇ ਖਿਲਾਫ। ਸ਼ਾਹ ਗਿਲਜੈ ਸਾਥ ਲੜਾਈ ਖਾਈ, ਉਹਨਾਂ ਨੇ ਅਬਦਾਲੀ ਨਾਲ ਹਰ ਇੱਕ ਲੜਾਈ ਦੇ ਵਿੱਚ ਖੰਡਾ ਖੜਕਾਇਆ ਸ਼ਾਮ ਸਿੰਘ ਨਾਰਲੇ ਵਾਲੇ ਨੇ। ਸੋ ਗਯੋ ਨਿਕਲ ਗੜ ਵਿਆਹ ਕਰਾਈ, ਔਰ ਵੈਰੀ ਦੇ ਕਿਲੇ ਚੋਂ ਘੇਰੇ ਵਿੱਚੋਂ ਨਿਕਲ ਗਿਆ ਸੀ ਸ਼ਾਮ ਸਿੰਘ, ਘੇਰਾ ਪਾਇਆ ਸੀ ਅਬਦਾਲੀ ਨੇ ਪਰ ਉਹ ਘੇਰੇ ਚੋਂ ਨਿਕਲ ਗਿਆ ਸੀ। ਉਹਨ ਜਿਸ ਸਿੰਘ ਰਾਜਗੜੋ ਪਿੰਡ ਦਇਓ, ਉਸ ਨੂੰ ਰਾਜਗੜ੍ਹ ਪਿੰਡ ਵੀ ਇੱਕ ਬੜਾ ਵੱਡਾ ਪਿੰਡ ਬਾਬਾ ਸ਼ਾਮ ਸਿੰਘ ਨੂੰ ਦਿੱਤਾ ਸੀ ਖਾਲਸੇ ਨੇ। ਫਿਰ ਸਿੰਘ ਕੋਲੋਂ ਮੁੜ ਨਾ ਮੰਗਿਓ, ਜਿਹੜੇ ਸਿੰਘ ਨੂੰ ਬਾਬਾ ਸ਼ਾਮ ਸਿੰਘ ਦਾਨ ਕਰ ਦਿੰਦਾ ਸੀ, ਕੋਈ ਜਗੀਰ ਦੇ ਦਿੰਦਾ ਸੀ ਜਾਂ ਕਿਲਾ ਦੇ ਦਿੰਦਾ ਸੀ, ਮੁੜ ਕੇ ਵਾਪਸ ਨਹੀਂ ਸੀ ਲੈਂਦਾ। ਸ਼ਾਮ ਸਿੰਘ ਸਖੀ ਸੁਭਾਅ ਦਾ ਸੀ। ਹੈ ਅੱਜ ਲੋ ਮੁਲਕ ਉਨ ਨਫ਼ਰਨ ਪਾਹੀ, ਬਾਬਾ ਸ਼ਾਮ ਸਿੰਘ ਦੀ ਕਰੋੜ ਸਿੰਘੀਆ ਮਿਸਲ ਸੀ ਜਿਹੜਾ ਅੱਗੋਂ ਬਘੇਲ ਸਿੰਘ ਹੋਇਆ ਬਾਅਦ ਵਿੱਚ। ਇਹ ਕਹਿੰਦੇ ਜਿਹੜੇ ਵੀ ਉਹਨਾਂ ਦੇ ਸਰਦਾਰ ਨੌਕਰ ਸਰਦਾਰ ਬਣ ਗਏ, ਉਹ ਸਰਦਾਰ ਹੀ ਬਣ ਗਏ, ਉਹਨਾਂ ਨੇ ਉਹਨਾਂ ਨੌਕਰ ਨਹੀਂ ਰੱਖਿਆ ਫਿਰ। ਹਾਂਜੀ। ਸੋ ਹੋਏ ਘਰ ਭੂਪ ਬਹੁਤ ਠੌਰ ਅਬ ਖਾਹੀ, ਰਤਨ ਸਿੰਘ ਕਹਿੰਦੇ ਬਹੁਤ ਥਾਵਾਂ ਤੇ ਸ਼ਾਮ ਸਿੰਘ ਦੇ ਨੌਕਰ ਰਾਜ ਕਰ ਰਹੇ ਨੇ ਅੱਜ ਕੱਲ। ਦਸ ਪਿੰਡ ਉਹਨੇ ਨਿਜ ਬੇਟੀ ਦੇ, ਦਸ ਪਿੰਡ ਉਹਨੇ ਆਪਣੀ ਬੇਟੀ ਨੂੰ ਆਪਣੀ ਲੜਕੀ ਨੂੰ ਦਾਜ ਚ ਦਿੱਤੇ ਸਨ। ਮੀਰਾਂ ਕੋਟ ਸੰਗ ਕਿਛ ਪਾਰ ਸਤ ਦਰੇ, ਹਾਂ ਇੱਕ ਤਾਂ ਮੀਰਾਂ ਕੋਟ ਜਿਹੜਾ ਸਾਡਾ ਦਾਦਕਾ ਪਿੰਡ ਸੀਗਾ, ਯਾਨੀ ਉਹਦੀ ਸੌ ਲੜਕੀ ਦੇ ਸਹੁਰਿਆਂ ਦਾ ਪਿੰਡ ਸੀ ਮਹਿਤਾਬ ਸਿੰਘ ਦਾ ਮੀਰਾਂ ਕੋਟ, ਪੰਜ ਪਿੰਡ ਤਾਂ ਉੱਧਰ ਦਿੱਤੇ ਸਨ ਅਤੇ ਪੰਜ ਪਿੰਡ ਖੰਨੇ ਦੇ ਗੋਬਿੰਦਗੜ੍ਹ ਦੇ ਲਾਗੇ ਘੜੀ ਚੜ੍ਹੀ ਇਹ ਪਿੰਡ ਸਲੋਦੀ ਆਦਿਕ ਦਿੱਤੇ ਸਨ। ਤੇ ਅੰਮ੍ਰਿਤਸਰ ਬੁੰਗੇ ਉਸ ਤੀਨੇ, ਸ੍ਰੀ ਅੰਮ੍ਰਿਤਸਰ ਦੇ ਵਿੱਚ ਵੀ ਉਹਦੇ ਤਿੰਨ ਬੁੰਗੇ ਸਨ ਬਾਬੇ ਸ਼ਾਮ ਸਿੰਘ ਦੇ। ਨਿਜ ਮਦ ਰਾਖ ਦੋਏ ਘੋੜ ਚੜਿਆਂ ਦੀਨੇ, ਦੋ ਉਹਦੇ ਆਪਣੇ ਕੋਲ ਸਨ ਬਾਕੀ ਉਹਦੇ ਘੋੜ ਚੜਿਆਂ ਦੇ ਕੋਲ ਸਨ। ਦੋਹਰਾ ਬਾਏ ਬਿਹਾਰੋ ਸਿੰਘ ਕੋ ਸਿੰਧੂ ਛਿਦਨੀ ਵਾਲ, ਕਹਿੰਦੇ ਸਿੰਧੂ ਛਿਦਨੀ ਵਾਲ ਇੱਕ ਬਿਹਾਰੋ ਸਿੰਘ ਸਿੰਘ ਸੀਗਾ। ਬਘੇਲ ਸਿੰਘ ਦਾਹਣੇ ਦਇਓ ਚੁਬਾਲੋ ਧਾਲੀ ਵਾਲ, ਚੁਬਾਲ ਦਾ ਇੱਕ ਧਾਲੀ ਵਾਲ ਜੱਟ ਸੀਗਾ ਬਘੇਲ ਸਿੰਘ, ਉਹਨੂੰ ਵੀ ਇਹਨੇ ਆਪਣੇ ਨਾਲ ਰੱਖਿਆ ਤੇ ਬਾਅਦ ਚ ਮਿਸਲ ਦਾ ਉਹ ਜਥੇਦਾਰ ਬਣਿਆ। ਦੋਹਰਾ ਗਿਰਿਓ ਪੁਰਾਣੋ ਹੋਏ ਬੁੰਗੋ ਸ਼ਾਮ ਸਿੰਘ ਜੋ ਵਾਰ, ਕਹਿੰਦੇ ਸ਼ਾਮ ਸਿੰਘ ਦਾ ਇੱਕ ਬੁੰਗਾ ਅੰਮ੍ਰਿਤਸਰ ਚ ਜੋ ਪੁਰਾਣਾ ਹੋ ਕੇ ਹੁਣ ਗਿਰ ਗਿਆ ਹੈ ਢਹਿ ਗਿਆ ਹੈ। ਤੈ ਗੁਰਪੰਥ ਪ੍ਰਕਾਸ਼ ਗ੍ਰੰਥ ਲਿਖ ਦੋ ਕੀਏ ਸੁਧਾਰ, ਭਾਈ ਰਤਨ ਸਿੰਘ ਜੀ ਕਹਿੰਦੇ ਉਸ ਬੁੰਗੇ ਵਿੱਚ ਮੈਂ ਇਸ ਗ੍ਰੰਥ ਦਾ ਭੋਗ ਪਾਇਆ ਹੈ, ਉਹਦਾ ਪੁਰਾਣਾ ਬੁੰਗਾ ਹੈ ਉਹ ਆਪਣੇ ਨਾਨੇ ਦੇ ਬੁੰਗੇ 'ਚ ਬਹਿ ਕੇ ਮੈਂ ਗ੍ਰੰਥ ਪੂਰਾ ਸਮਾਪਤ ਕੀਤਾ ਹੈ। ਚੌਪਈ ਸੋ ਕਉ ਜਾਂ ਕੋ ਸੁਣੈ ਸੁਣਾਵੈ, ਜਿਹੜਾ ਵੀ ਇਸ ਗ੍ਰੰਥ ਪੰਥ ਪ੍ਰਕਾਸ਼ ਦੀ ਕਥਾ ਕਰੇਗਾ ਜਾਂ ਸੁਣੇਗਾ, ਤਾਂ ਕਿ ਮਨ ਮੈਂ ਦ੍ਰਿੜਤਾ ਆਵੈ, ਉਹਦੇ ਮਨ ਵਿੱਚ ਸਿੱਖੀ ਦ੍ਰਿੜ ਹੋਵੇਗੀ, ਉਹਦੇ ਪੰਥਕ ਜਜ਼ਬਾ ਉਹਦੇ ਅੰਦਰ ਭਰ ਜਾਏਗਾ ਜਿਹੜਾ ਪੰਥ ਪ੍ਰਕਾਸ਼ ਦੀ ਕਥਾ ਸੁਣੇਗਾ। ਜੋ ਮੈਂ ਸੁਣੀ ਬਡਨ ਨੇ ਆਖੀ, ਜੋ ਮੇਰੇ ਵੱਡਿਆਂ ਨੇ ਕਥਾ ਮੈਨੂੰ ਦੱਸੀ ਸੀ ਨਾਨਾ ਜੀ ਨੇ ਜਾਂ ਮੇਰੇ ਪਿਤਾ ਜੀ ਨੇ ਮੇਰੀ ਮਾਤਾ ਨੇ, ਮੈਂ ਸੁਣ ਕੇ ਲਿਖੀ ਹੈ। ਸੋ ਲਿਖ ਦੀਨੀ ਯਾ ਮੈਂ ਸਾਖੀ, ਪੁਰਾਣੇ ਸਿੰਘਾਂ ਦੀਆਂ ਸਾਖੀਆਂ ਪੁਰਾਣੇ ਸਿੰਘਾਂ ਦੇ ਕਾਰਨਾਮੇ ਇੱਥੇ ਲਿਖ ਦਿੱਤੇ ਹਨ। ਦੋਹਰਾ ਜੋ ਕੋਈ ਆ ਕੋ ਪੜੈ ਗੋ ਅਰਪਣ ਸੁਣੈ ਜੋ ਕੋਏ, ਕੋਈ ਇਹ ਗ੍ਰੰਥ ਪੰਥ ਪ੍ਰਕਾਸ਼ ਨੂੰ ਪੜ੍ਹੇਗਾ ਅਤੇ ਸੁਣੇਗਾ, ਸ੍ਰੀ ਸਤਿਗੁਰ ਕੀ ਕਿਰਪਾ ਤੇ ਸਿੱਖੀ ਪ੍ਰਾਪਤ ਹੋਏ, ਕਲਗੀਆਂ ਵਾਲੇ ਪਾਤਸ਼ਾਹ ਉਸ ਦੇ ਉੱਤੇ ਜ਼ਰੂਰ ਕਿਰਪਾ ਕਰਨਗੇ, ਉਹਨੂੰ ਸਿੱਖੀ ਦੀ ਦਾਤ ਪੰਥਕ ਜਜ਼ਬੇ ਦੀ ਦਾਤ ਪ੍ਰਾਪਤ ਹੋਵੇਗੀ। ਸਵਈਆ ਗੁਰਪੰਥ ਪ੍ਰਕਾਸ਼ ਪਾਇਓ ਇਹ ਪੂਰਨ, ਜਿਮ ਪੰਥ ਪਾਇਓ ਤੇ ਮਹੀ ਲਿਖ ਦੀਨਾ, ਭਾਈ ਰਤਨ ਸਿੰਘ ਜੀ ਕਹਿੰਦੇ ਸ੍ਰੀ ਗੁਰੂ ਪੰਥ ਪ੍ਰਕਾਸ਼ ਗ੍ਰੰਥ ਅੱਜ ਪੂਰਾ ਹੋ ਗਿਆ ਹੈ, ਜਿਵੇਂ ਖਾਲਸਾ ਪੰਥ ਮਹਾਰਾਜ ਨੇ ਸਾਜਿਆ ਸੀ ਓਦਾਂ ਇਹ ਗ੍ਰੰਥ ਦੀ ਕਥਾ ਲਿਖ ਕੇ ਪੂਰੀ ਕਰ ਦਿੱਤੀ ਹੈ।
जो या सुन के रण में लड़ है नहीं पाज सके वो बुद्ध प्रवीना। कथा सुनेगा वो मैदान जंग विच जे लड़ाई करन जाएगा भजेगा नहीं। शहीदां सिंघां दी स्पिरिट उहदे अंदर भरी होवेगी ना पाज सके मैं बुद्ध प्रवीना। उहदी बुद्धि दे विच वीरता दा संचार हो चुका होवेगा। ਉਹ ਨਿਰਭੈ ਹੋ ਕੇ ਜੂਝੇਗਾ। ਅੰਤ ਕੀ ਬੇਰ ਜੋ ਪ੍ਰਾਨ ਤਜੈ ਤੋ ਜਾਏ ਮਿਲੈ ਸੋ ਸ਼ਹੀਦਨ ਜੀਨਾ। ਜੰਗ ਦੇ ਮੈਦਾਨ ਵਿੱਚ ਜੂਝੇਗਾ ਅੰਤ ਵੇਲੇ ਸ਼ਹੀਦਾਂ ਵਿੱਚ ਜਾ ਕੇ ਮਿਲ ਜਾਏਗਾ। ਸ਼ਹੀਦਨ ਮੈਂ ਉਹ ਇਉਂ ਮਿਲ ਹੈ ਜੈਸੇ ਅੰਬ ਮੈਂ ਜਾਏ ਕੇ ਅੰਬ ਮਿਲੀਨਾ। ਸ਼ਹੀਦਾਂ ਵਿੱਚ ਇਉਂ ਮਿਲੇਗਾ ਜਿਵੇਂ ਪਾਣੀ ਦੀ ਬੂੰਦ ਸਾਗਰ ਚ ਜਾ ਕੇ ਮਿਲ ਜਾਂਦੀ ਹੈ। ਚੋ ਪਈ ਜੋ ਰੁਚ ਸੋ ਇਹ ਪੜੈ ਪੜਾਵੈ। ਗੁਰਮੁਖ ਪਿਆਰਾ ਗੁਰੂ ਕਾ ਸਿੱਖ ਇਸ ਗ੍ਰੰਥ ਨੂੰ ਪ੍ਰੇਮ ਨਾਲ ਪੜ੍ਹੇਗਾ ਸੁਣੇਗਾ। ਮਨਸਾ ਬਾਚਾ ਸਕਲ ਫਲ ਪਾਵੈ। ਮਨ ਬਚਨ ਕਰਮ ਕਰਕੇ ਸਾਰੇ ਫਲਾਂ ਦੀ ਉਸਨੂੰ ਪ੍ਰਾਪਤੀ ਹੋਵੇਗੀ। ਸ੍ਰੀ ਗੁਰ ਭਗਤ ਅਧਿਕ ਦ੍ਰਿੜ ਹੋਈ। ਗੁਰੂ ਮਹਾਰਾਜ ਦੀ ਭਗਤੀ ਗੁਰੂ ਖਾਲਸੇ ਪੰਥ ਦਾ ਪਿਆਰ ਉਹਦੇ ਮਨ ਚ ਦ੍ਰਿੜ ਹੋਵੇਗਾ। ਦਾਰਦ ਦੁੱਖ ਰਹਿ ਨਾ ਕੋਈ। ਉਹਦਾ ਦੁੱਖ ਦਲਿੱਦਰ ਸਭ ਨਾਸ ਹੋ ਜਾਏਗਾ। ਦੋਹਰਾ ਸ਼੍ਰੀ ਰਾਮਦਾਸ ਦਰਬਾਰ ਟਿਕ ਮਨ ਤਨ ਧਨ ਚਿਤ ਲਾਏ। ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾਂ ਦੇ ਇਹ ਸਾਰੇ ਬੁੰਗੇ ਪ੍ਰਕਰਮਾਂ ਚ ਹੁੰਦੇ ਸਨ ਸਾਧ ਸੰਗਤ ਜੀ। ਇਹ 1964 ਦੇ ਵਿੱਚ ਜਦੋਂ ਕਾਰ ਸੇਵਾ ਹੋਈ ਹੈ ਉਦੋਂ ਉਹ ਬੁੰਗੇ ਢਾਹੇ ਗਏ ਹਨ। 136 ਬੁੰਗੇ ਉਹਨਾਂ ਦੀ ਇੱਕ ਲਿਸਟ ਬਣੀ ਸੀ। ਉਹਨਾਂ ਵਿੱਚ ਬਾਬੇ ਸ਼ਾਮ ਸਿੰਘ ਦੇ ਦੋ ਬੁੱਢੇ ਦਲੀਆਂ ਦੇ ਬੁੰਗੇ ਵੀ ਸਨ। ਸੋ ਇਹ ਬੁੰਗਿਆਂ ਦੇ ਵਿੱਚ ਬਹਿ ਕੇ ਰਤਨ ਸਿੰਘ ਜੀ ਕਹਿੰਦੇ ਹੈ ਕਿ ਅਸੀਂ ਕਥਾ ਇਹ ਲਿਖੀ ਹੈ। ਟਹਿਲ ਰਤਨ ਸਿੰਘ ਨੇ ਕਰੀ ਗੁਰ ਇਤ ਉਤ ਰੱਖੇ ਸਹਾਏ। ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਰਤਨ ਸਿੰਘ ਤੋਂ ਸੇਵਾ ਲਈ ਹੈ। ਗੁਰੂ ਸਾਹਿਬ ਕਿਰਪਾ ਕਰਨ ਇੱਥੇ ਉੱਥੇ ਲੋਕ ਪਰਲੋਕ ਸਹਾਇਤਾ ਕਰਨ। ਦੋਹਰਾ ਵਿਕਰਮ ਬਸ ਗ੍ਰਹਿ ਐ ਸਸੀ ਬੀਤਤ ਭਏ ਸੋ ਸਾਲ। ਸਾਧ ਸੰਗਤ ਜੀ ਵਿਕਰਮੀ ਸੰਮਤ ਜਿਹੜਾ ਸੀਗਾ 1900 ਵਿਕਰਮੀ ਸੀਗਾ ਔਰ ਦੋ ਸਾਲ ਘੱਟ ਯਾਨੀ 1841 ਈਸਵੀ ਦੀ ਇਹ ਘਟਨਾ ਹੈ, ਗੱਲ ਹੈ ਜਦੋਂ ਪੰਥ ਪ੍ਰਕਾਸ਼ ਲਿਖਿਆ 1841 ਦੇ ਵਿੱਚ। ਪਾਠਕ ਸਰੋਤੇ ਨਿਤ ਰਹਿ ਨਿਹਾਲ ਨਿਹਾਲ ਨਿਹਾਲ। ਇਸ ਗ੍ਰੰਥ ਦੇ ਪੜ੍ਹਨ ਵਾਲੇ ਪਾਠਕ ਹਨ ਜਿਹੜੇ ਇਸ ਗ੍ਰੰਥ ਦੀ ਕਥਾ ਸੁਣਨ ਵਾਲੇ ਸਰੋਤੇ ਉਹ ਨਿਹਾਲ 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 ਹੋ ਜਾਣਗੇ। ਦੋਹਰਾ ਸ਼ਾਮ ਸਿੰਘ ਕੋ ਦੋਤਰੋ ਰਤਨ ਸਿੰਘ ਜਿਸ ਨਾਮ। ਬਾਬਾ ਸ਼ਾਮ ਸਿੰਘ ਦਾ ਦੋਤਰਾ ਰਤਨ ਸਿੰਘ ਭੰਗੂ ਜਿਸ ਦਾ ਨਾਮ ਹੈ। ਸ੍ਰੀ ਸੁਧਾਸਰ ਟਿਗ ਜਿਸੈ ਮੀਰਾਂ ਕੋਟ ਗ੍ਰਾਮ। ਅੰਮ੍ਰਿਤਸਰ ਦੇ ਲਾਗੇ ਮੀਰਾਂ ਕੋਟ ਜਿਸ ਦਾ ਪਿੰਡ ਹੈ। ਸੋ ਸਾਧ ਸੰਗਤ ਜੀ ਇਹ ਭਾਈ ਰਤਨ ਸਿੰਘ ਜੀ ਨੇ ਲਿਖਿਆ। ਉਸ ਤੋਂ ਬਾਅਦ ਜਿਹੜੇ ਅੱਗੇ ਉਹਨਾਂ ਦੇ ਲਿਖਾਰੀ ਨੇ ਉਹਦਾ ਉਤਾਰਾ ਕਰਨ ਵਾਲੇ ਲਿਖਾਰੀ ਵੱਲੋਂ ਕੁਝ ਪੰਕਤੀਆਂ ਲਿਖੀਆਂ ਮਿਲਦੀਆਂ ਉਹ ਵੀ ਸੁਣ ਲਈਏ। ਦੋਹਰਾ ਮਦ ਸੋ ਮਹੀਨਿਓ ਦੂਸਰੀ ਭਾਮ ਵਾਰ ਸ਼ੁਭ ਜਾਨ। ਮਾਘ ਦਾ ਮਹੀਨੇ ਦੇ ਦੂਸਰੀ ਤਰੀਕ ਸੀ। ਗ੍ਰੰਥ ਸਪੂਰਨ ਘਰ ਪਹਿਆ ਸੰਧਿਆ ਸਮਾ ਪਛਾਣ। ਗ੍ਰੰਥ ਪੂਰਨ ਹੋ ਗਿਆ ਸੰਧਿਆ ਦੇ ਸਮੇਂ ਲਿਖਿਆ ਹੈ। ਦੋਹਰਾ ਸੰਮਤ ਗ੍ਰਹਿ ਬਿਦ ਬਦਨ ਸਸ ਪੁਨ ਸੰਕਰ ਮੁਖ ਜਾਨ। ਜਿਹੜਾ ਦੂਸਰਾ ਉਤਾਰਾ ਪੰਥ ਪ੍ਰਕਾਸ਼ ਦਾ ਹੋਇਆ ਹੈ ਇਹ 1858 ਦੇ ਵਿੱਚ ਯਾਨੀ ਭਾਈ ਰਤਨ ਸਿੰਘ ਜੀ ਦੇ ਲਿਖਣ ਤੋਂ 15 ਸਾਲ ਬਾਅਦ ਲਿਖਾਰੀ ਸਿੰਘ ਨੇ ਦੁਬਾਰਾ ਉਹਨੂੰ ਲਿਖਿਆ ਹੈ, ਕਾਪੀ ਕੀਤੀ, ਨਕਲ ਕੀਤੀ, ਉਹ ਸੰਮਤ ਦੇ ਰਿਹਾ ਹੈ। ਉੱਪਰ ਖੜਾਨਨ ਬਾਰ ਨਿਦ ਪੱਖ ਸੋ ਸੰਖਿਆ ਜਾਨ। ਇਹਦੀ ਜਿਹੜੀ ਪੱਖ ਸੰਖਿਆ ਗਿਣਤੀ ਦੱਸ ਰਹੇ ਨੇ, ਡੇਟ ਦੱਸ ਰਹੇ ਨੇ। ਦੋਹਰਾ ਰੋਡ ਸੁਜਨ ਸੁਭ ਬਸਤ ਹੈ ਸ੍ਰੀ ਅਨੰਦਪੁਰ ਜਾਨ। ਇੱਥੇ ਲਿਖਣ ਵਾਲਾ ਲਿਖਾਰੀ ਕਹਿੰਦਾ ਮੈਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦਾ ਹਾਂ। ਗੁਰ ਕਿਰਪਾ ਹਰ ਨਾਮ ਤੇ ਸਭ ਜਗ ਕਰਤ ਬਖਾਨ। ਔਰ ਮੇਰੇ ਗੁਰੂ ਦੀ ਕਿਰਪਾ ਨਾਲ ਮੈਂ ਗ੍ਰੰਥ ਲਿਖਦਾ। ਸਾਧ ਸੰਗਤ ਜੀ ਉਸ ਜ਼ਮਾਨੇ ਵਿੱਚ ਛਾਪਾਖਾਨਾ ਤਾਂ ਹੁੰਦਾ ਨਹੀਂ ਸੀ,
ग्रंथ लिखण वास्ते जेड़े राइटर सन वो पोथियां लिख के गुरु ग्रंथ साहब दियां होर पोथियां हाथ नाल लिख के देंदे सन। उन्हां नूं संगतां कुछ माया दे दिंदियां सन जां कागज़ लै के दे दिंदे सन। महाराजा रणजीत सिंह दे राज विच तां महाराजा रणजीत सिंह ही सारा खर्चा करदे सी। आनंदपुर साहब, अमृतसर, दमदमे साहब, ननकाणा साहब, कई शहरां विच नगरां च लिखारी बैठे लिखी जांदे सन। उन्हां विचों जिन्हां नूं आपां कह लैने पेड़ लिखारी, जिहड़े पैसे लै के लिखदे सन, उन्हां विचों इह कोई लिखारी सिंह है जिहड़ा अपना वेरवा दस रहा है कि मैं आनंदपुर साहब विच रहिंदा हाँ ते मेरा लिखण दा ही पेशा है, लिखण दा ही कार्ज है। सोर ठाक ग्रंथ लिखण के काम निज सुत को उपदेसियो। मेरे पिता ने मैनू ये काम सिखाया सी ते मैं अपने पुत्रां नू ये काम लिखण दा सिखा रहा हाँ। तास लिखियो मन मान अतर सिंह तेहे नाम है। मेरे पुत्र ने एदी कापी लिखी है, ओदा नाम अतर सिंह है। मैं हूँ अत अजान लिखियो नहीं को ग्रंथ कब। लिखदे मैं अनजान हाँ, मैनू ग्रंथ लिखने नहीं आउंदे। मेरी पुल पछान छमियो विचार सो सज्जनो। मैं भुलण हार ए निम्रता नाल लिखारी लिखदे हुंदे सन कि असी अनजान हाँ, मेरी कोई गलती हो गई लिखण विच तां माफ कर देना। सो इस तरह साध संगत जी यह ग्रंथ लिखिया गया पहला सन 1841 दे विच भाई रतन सिंह ने आप लिखिया। उसकी दूसरी कापी आनंदपुर साहब के एक लिखारी ने 15 साल बाद की, उस तो भी 8-9 साल बाद एक होर लिखारी ने। यह 3-4 कापी पुरानियां जड़ियां सन वह डॉक्टर भाई वीर सिंह जी ने लैके 1914 दे विच इस ग्रंथ नूं पहली बार छापे विच लिआंदा। ते फिर इस ग्रंथ का प्रचार होया। पहला इदा हथ लिखत घट होण करके बहुत लोग घट लोगों ही पता हुंदा सीगा ते वो कापियां हथ नाल ही उतारा करया करदे सन। भाई साहब वीर सिंह जी ने इहनूं छापे च लिआंदा, फिर घर घर पहुँच गया ते हुण इहदी कथा भी जिहड़ी है बाबा संता सिंह जी होरां ने रिकॉर्डिंग करा के ते हथ नाल लिखवा के 2 पोथियां छपवाई होई है। जे किसी ने अर्थ पढ़ने होण उह टीका भी इत्थे तुहाडी लाइब्रेरी च पिया है, उत्थों तुसीं लै के भी पढ़ सकदे हो ते इहदी जानकारी सानूं मिल जांदी है। सो पंथ प्रकाश हुण श्रोमणी गुरद्वारा प्रबंधक कमेटी अमृतसर ने भी छापिया ये जो पोथी साढ़े कोल है, ये श्रोमणी कमेटी वाली है। इस तों पहलां भाई वीर सिंह जी का छापिया होया भी मिलता है। ये ग्रंथ जरूर अपने बच्चों नूं पढ़ाना सुनाना चाहीदा है ता कि सीना बसीना देखो यहूदियों 3000-4000 साल तो जंग युद्ध करदियां नूं हो गए ने, उन्हां दी कौम ने बड़ी मार खाधी है। पर यहूदी एक काम का ख्याल रखते हैं कि अपने बच्चों नूं अपनी सारी हिस्टरी पढ़ा देंदे हैं, जे वो हिस्टरी ना पढ़ाण ते कौम खत्म हो जाए। तो खालसा भी जे अपने बच्चों ये पंथ प्रकाश नहीं पढ़ाएगा तो सानू अपना विरसा भुल जाएगा। इस करके सानू पंथ प्रकाश जो भाई रतन सिंह जी शहीद के परिवार शहीदा के परिवार चो गुरमुख सन उन्होंने हड्डी बीती इतिहास लिखा है वो आप सरवण करिए। सो ये पिछले दिनों तो कथा दास हाजरी भरता रहा तो एक तो अंग्रेज़ों ने भी ये भाई रतन सिंह ने अंग्रेज़ों नूं लिखाया सी कैप्टन मरी नूं ते वो ईस्ट इंडिया कंपनी की राणी एलिजाबैथ जो उस वेले सीगी उस वेले महाराणी विक्टोरिया उहदे कोल ए रिकॉर्ड पहुँचिया सी इंग्लैंड। पहला कलकत्ते गया तो उत्थों इंग्लैंड राणी ने पढ़िया, फिर उन्हें इहदियां कापियां अंग्रेजी च करा के कई लाइब्रेरियां च रखियां अंग्रेज़ों ने। तो खालसा पंथ पढ़ लवेगा ये सोच के रतन सिंह ने पंजाबी दे विच भी इहदा ये गुरमुखी कविता दे विच छंदाबंदी दे विच साढ़े वास्ते एक परोपकार कर दिता। सो खालसा जी पंथ प्रकाश की कथा आप जी ने सरवण की है, दास के शरीर को लगभग 2 महीने सेवा महाराज ने ली है। तुसी प्रेम किया बहुत, कैलगरी दी संगतां ने दास को हाजरी भरदिया हो, कथा विच बचन विलास करदिया हो, संगत च विचरदिया हो, कोई गलती हुई होवे गुरु की संगत बख्शन योग है।
ਤੇ ਅੱਗੇ ਨੂੰ ਪਰਮੇਸ਼ਰ ਦਾ ਜਿਵੇਂ ਹੁਕਮ ਹੋਵੇਗਾ ਨਦੀ ਨਾਮ ਸੰਜੋਗੀ ਮੇਲੇ ਹੁੰਦੇ ਆ ਜ਼ਿੰਦਗੀ ਦੇ ਜੇ ਪਰਮੇਸ਼ਰ ਨੇ ਕਦੀ ਚਾਹਿਆ ਫਿਰ ਸੰਗਤਾਂ ਦੇ ਦਰਸ਼ਨ ਕਰਾਂਗੇ ਭੁੱਲਾਂ ਚੁੱਕਾਂ ਦੀ ਖਿਮਾ ਅਖੀਰਲੀਆਂ ਪੰਕਤੀਆਂ ਸੁਣ ਲਈਏ ਜੀ ਮੈਂ ਹੂੰ ਅਤ ਅਜਾਨ ਲਿਖਿਓ ਨਹੀਂ ਕੋ ਗ੍ਰੰਥ ਕਬ ਮੇਰੀ ਭੁੱਲ ਪਛਾਨ ਛਮਿਓ ਵਿਚਾਰ ਸੋ ਸੱਜਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਪਾਲ ਜੀ ਦਿਆਲ ਲਾਲ ਨਾਲ ਨਾਥ ਨਾ ਸਕੇ ਦੀਨ ਦਰਦ ਨਿਵਾਰੇ ਇਹ ਸਮਰਾਥ ਗਮ ਪੂਰਨ ਮੋਏ ਮਾਇਆ ਧਾਰ ਅਨਕੂਪ ਮਹਾ ਭਿਆਨ ਨਾਨਕ ਪਾਰੇ ਉਤਾਰ ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਗੁਰਪਾਰੇ ਉਤਾਰਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।